आजकल सोशल मीडिया में एक वीडियो वायरल हो रही है जिसमें एक व्यक्ति एक महिला को बेरहमी से मार रहा है। वहीं इस वायरल वीडियो का सच तब सामने आया जब पीड़ित महिला ने इस मारपीट को लेकर थाने में शिकायत दर्ज करवाई। जानकारी अनुसार पीटने वाला व्यक्ति पीड़ित महिला का ससुर है और महिला के पति की मौत हो चुकी है। अपनी व्यथा सुनाते हुए पीड़ित महिला सुमन ने बताया कि वह अपने पति की मौत के बाद अपने 3 बच्चों के साथ अलग घर में रहती है, पर उसका ससुर गुरदीप सिंह आए दिन उसके साथ मारपीट करता रहता है। महिला ने बताया कि उनकी तरफ से इस मामले को लेकर पुलिस में भी शिकायत दर्ज करवाई गई है, पर पुलिस की तरफ से उनकी कोई भी बात नहीं सुनी जा रही। महिला ने बताया कि पुलिस कार्रवाई के नाम पर समझौते की बात कर रही है। वहीं महिला ने प्रशासन से न्याय की मांग की है। मेरे घर वाले जो डेथ हो गई तू काम ये गलत करने लगी पे मेरे नाल। किदो दी डेथ हुई थी? ये 2017 दी हुई है डेथ। की कर दे? घर वाले ड्राइवर सी गए। किदा डेथ हुई उन्होंने दी? ओ मतलब की ड्राइवरी नशा नुशा करदे ही लीवर खराब हो गया ही उन्होंने। उस तो बाद की होया? की पूरी गल दसो। लीवर खराब हो गया, 2 बारी अस्पताल भी दाखिल कराया, नहीं ठीक होए, बिल्कुल डेड हो गए। फिर मतलब की इदा डेथ हो गई है। ਉਹਦੇ ਬਾਅਦ ਮਰਨੇ ਦੇ ਬਾਅਦ ਮਤਲਬ ਕਿ ਇਹਨਾਂ ਨੇ ਮੈਨੂੰ ਤੰਗ ਕੀਤਾ ਆ, ਬੱਚਿਆਂ ਨੂੰ ਤੰਗ ਕਰਦੇ ਮਰਨ ਤੋਂ ਬਾਅਦ ਮਾਰਨਾ ਸ਼ੁਰੂ ਕੀਤਾ? ਹਾਂਜੀ। ਕਿਉਂ ਮਾਰਦੇ ਸੀ, ਕੀ ਗੱਲ? ਇਹ ਘਰੋਂ ਕੱਢਣਾ ਚਾਹੁੰਦੇ ਸੀ ਸਰ, ਘਰੋਂ ਕੱਢਣਾ ਚਾਹੁੰਦੇ ਸੀ ਵੀ ਮਤਲਬ ਕਿ ਬਾਹਰੋਂ ਬਾਹਰ ਮਤਲਬ ਕਿ ਕੱਢ ਦਈਏ ਇਹਨਾਂ ਨੂੰ ਬਾਹਰ ਘਰੋਂ। ਤੁਸੀਂ ਦੱਸਿਆ ਕਿ ਇਹਨਾਂ ਨੇ ਵਸੀਅਤ ਵੀ ਬੱਚਿਆਂ ਦੇ ਨਾਂ ਕੀਤੀ, ਹਾਂਜੀ, ਕਿੱਦਾਂ ਘਰੋਂ ਕੱਢਣਾ ਚਾਹੁੰਦੇ? ਇਹ ਵਸੀਅਤ ਕਹਿੰਦੇ ਅਸੀਂ ਤੜਾ ਦੇਣੀ, ਅਸੀਂ ਬਾਹਰੋਂ ਬਾਹਰ ਮਕਾਨ ਵੇਚ ਦੇਣਾ, ਅਤੇ ਬਾਅਦ 'ਚ ਜਾ ਕੇ ਅਤੇ ਕਹਿੰਦੇ ਸੀ ਵੀ ਅਸੀਂ ਬਾਰ ਬਾਰ ਮਕਾਨ ਵੇਚਣਾ। ਅਤੇ ਮੈਂ ਫਿਰ ਵਕੀਲ ਨਾਲ ਕਿਸੇ ਨਾਲ ਗੱਲ ਕੀਤੀ, ਮੈਂ ਭਾਅ ਜੀ ਇੱਦਾਂ ਦਾ ਗੱਲ ਵੀ ਮੈਂ ਬੱਚੇ ਲੈ ਕੇ ਕਿੱਥੇ ਜਾਊਂਗੀ, ਛੋਟੇ ਛੋਟੇ, ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹਾਂ। ਅਤੇ ਕਹਿੰਦੇ ਕੋਈ ਨਹੀਂ ਤੁਸੀਂ ਮੇਰੇ ਕੋਲ ਲਿਆਓ। ਫਿਰ ਮੈਂ ਗਈ ਵਕੀਲ ਕੋਲ, ਉਹਨਾਂ ਨੇ ਫਿਰ ਸਟੇਅ ਲਵਾਇਆ, ਸਟੇਅ ਹਟ ਦਿੱਤਾ, ਫਿਰ ਵੀ ਇਹਨਾਂ ਨੇ ਮੇਰੇ ਨਾਲ ਗਲਤ ਕੰਮ ਇੱਦਾਂ ਦਾ ਕਰਨ ਡੇ ਆ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ 'ਚ ਤੁਹਾਨੂੰ ਕੁੱਟ ਰਹੇ ਹੈ, ਹਾਂਜੀ, ਕਦੋਂ ਦੀ ਹੈ ਅਤੇ ਕੌਣ ਤੁਹਾਨੂੰ ਬਚਾ ਰਿਹਾ? ਇਹ ਮੇਰੀ ਪਰਸੋਂ ਦੀ ਵੀਡੀਓ ਵਾਇਰਲ ਆਉਂਦੀ ਹੈ, ਪਰਸੋਂ ਦੀ ਮਤਲਬ ਕਿ ਮਾਰਿਆ ਮੇਰੇ ਸਹੁਰੇ ਨੇ, ਪਹਿਲੇ ਮੇਰੇ ਅੰਦਰ ਵੜ ਕੇ ਪਹਿਲੇ ਬੇਟੇ ਨੂੰ ਪਿਆ, ਫਿਰ ਮੈਂ ਹਟਾਉਣ ਲੱਗੀ, ਮੇਰੇ ਚਾਕੂ ਮਾਰਿਆ ਇਹਨਾਂ ਨੇ ਬਾਹਾਂ 'ਤੇ, ਆਹ ਵੇਖੋ ਬਾਹਾਂ ਸਾਰੀਆਂ ਛਿੱਲੀਆਂ, ਬੇਟੇ ਨੂੰ ਵੀ ਮਾਰਿਆ ਵੇਖੋ ਉਹਦੇ। ਅਤੇ ਇਹਨਾਂ ਨੇ ਬਾਅਦ 'ਚ ਮੈਂ ਕਰਦ ਫੜੀ ਇਹਦੇ ਕੋਲ ਜ਼ੋਰ ਨਾਲ, ਮੈਨੂੰ ਵਾਲਾਂ ਫੜ ਕੇ ਬਾਹਰ ਸੁੱਟਿਆ, ਮੇਰੇ ਸਿਰ 'ਚ ਲੱਗ ਗਈ ਆ, ਫਿਰ ਮੈਨੂੰ ਕੋਈ ਹੋਸ਼ ਨਹੀਂ, ਬੇਟੇ ਨੇ ਫਿਰ ਚੁੱਕ ਕੇ ਮੈਨੂੰ ਕੀਤਾ, ਇਹਨੇ ਫਿਰ ਮੈਨੂੰ ਢਾਹ ਲਿਆ। ਅਤੇ ਲੰਮੇ ਪੈ ਕੇ ਵੇਖੋ ਵੀਡੀਓ ਕਿੱਦਾਂ ਮਤਲਬ ਕਿ ਬਣਾਈ ਹੈ, ਵੀ ਥੱਲੇ ਉੱਤੇ ਚੜਿਆ ਮੇਰੇ, ਕਿੱਦਾਂ ਗਲਤ ਕੰਮ ਹੈ, ਕਿੱਦਾਂ ਦਾ ਨਿਆਂ ਆ ਇਹ। ਇਹਦੀ ਕੰਪਲੇਂਟ ਕੋਈ ਨਹੀਂ ਕੀਤੀ? ਮੈਂ 2 ਵਾਰੀ ਕੀਤੀ ਸਰ, ਚੰਡੀਗੜ੍ਹ ਵੀ ਕੀਤੀ, ਫਿਰ ਮੈਂ ਕੀਤੀ ਹੈ ਇੱਥੇ ਮਤਲਬ ਕਿ ਥਾਣੇ, ਥਾਣੇ ਵਾਲੇ ਕਹਿੰਦੇ ਇਹ ਪਾੜੇ ਕੋਲ ਚਲ ਗਏ ਆ MLA ਕੋਲ, ਅਤੇ ਉਹ ਕਹਿੰਦੇ ਵੀ ਫੈਸਲਾ ਕਰ ਲਓ, ਕੰਪਰੋਮਾਈਜ਼ ਕਰੋ। ਮੈਂ ਨਹੀਂ ਸਰ, ਮੈਂ ਕਰਨਾ ਨਹੀਂ। ਉੱਥੇ ਇੱਕ ਮੈਡਮ ਹੈ ESI, ਉਹ ਕਹਿੰਦੀ ਤੁਸੀਂ ਨਾ ਰਾਜੀਨਾਮਾ ਕਰੋ। ਮੈਂ ਮੈਮ ਜੀ ਮੈਂ ਰਾਜੀਨਾਮਾ ਨਹੀਂ ਕਰਨਾ, ਮੈਂ ਨਾ ਇੱਕ ਵਾਰੀ ਹੱਲਾ ਹੋਏ, 2 ਵਾਰੀ ਹੋਏ, ਮੈਂ ਰਾਜੀਨਾਮਾ ਨਹੀਂ ਕਰਨਾ, ਮੈਨੂੰ ਇਨਸਾਫ਼ ਚਾਹੀਦਾ। ਕੋਈ ਤਕਲੀਫ ਹੈ ਤੁਹਾਨੂੰ ਘਰ 'ਚ? ਹਾਂਜੀ ਸਰ ਜੀ। ਕੀ ਤਕਲੀਫ ਹੈ? ਤਕਲੀਫ ਇਹ ਆ ਮੇਰੇ ਮੀਟਰ ਕਟਾਇਆ ਗਿਆ ਆ। ਕਦੋਂ ਦਾ? ਇਹ ਹੋ ਗਿਆ 1.5 ਸਾਲ। ਕਿਉਂ ਮੀਟਰ ਕਟਾਇਆ? ਇਹਨਾਂ ਨੇ ਬਿਜਲੀ ਸਾਰੀ ਬਾਲੀ ਹੈ, ਅਤੇ ਕਿਸੇ ਨੇ ਸਲਾਹ ਦਿੱਤੀ ਹੈ ਵੀ ਮੀਟਰ ਕਟਾਓ, ਫਿਰ ਮਕਾਨ ਵਿਕੇਗਾ, ਮੀਟਰ ਮੇਰੇ ਨਾਂ ਸੀਗਾ। 1.5 ਸਾਲ ਤੋਂ ਤੁਸੀਂ ਬਗੈਰ ਬਿਜਲੀ ਤੋਂ? ਹਾਂਜੀ, ਬਗੈਰ ਬਿਜਲੀ ਤੋਂ ਰਹਿਣ ਦੇ। ਹਾਂਜੀ, ਆਹ ਬਿਜਲੀ ਦੇ ਬਿੱਲ ਵੀ ਮੈਂ ਕਲੀਅਰ ਕਰਤੇ ਆ, 1 ਕਿਸ਼ਤ ਰਹਿ ਗਈ, ਬਾਕੀ ਮੈਂ ਬਿੱਲ ਤਾਰਤੇ ਆ। ਆਹ ਵੇਖੋ ਸਾਹਮਣੇ ਆ ਸਾਰਾ ਕੁਛ, ਬਿੱਲ ਵੀ ਕਲੀਅਰ ਕਰਤੇ ਆ। ਹੁਣ 1.5 ਸਾਲ ਤੋਂ ਤੁਸੀਂ ਬਗੈਰ ਬਿਜਲੀ ਤੋਂ ਇਸ ਘਰ ਦੇ ਰਹੇ? ਹਾਂਜੀ। ਇਹ ਬੱਚੇ ਕੀ ਕਰਦੇ ਆ ਤੁਹਾਡੇ? ਬੱਚੇ ਮੇਰੇ ਪੜ੍ਹਦੇ ਆ, 1 10ਵੀਂ 'ਚ ਹੋਇਆ, 1 +1 'ਚ ਹੋਇਆ, ਅਤੇ ਵੱਡਾ ਬੇਟਾ ਜੰਮੂ ਰਹਿੰਦਾ ਨਾਨਕੇ। ਇਹਨਾਂ ਦਾ ਗੁਜ਼ਾਰਾ ਕਿੱਦਾਂ ਕਰਦੇ ਹੋ? ਮੈਂ ਫੀਸਾਂ ਕਿੱਦਾਂ ਕੱਢਦੇ ਹੋ? ਹਾਂਜੀ, ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਨੀ, ਲੋਕਾਂ ਦੇ ਘਰਾਂ 'ਚ ਰਾਸ਼ਨ ਰੂਸ਼ਨ ਦੇ ਦਿੰਦੇ ਮੈਨੂੰ, ਉਹ ਖਰਚਾ ਦਿੰਦੇ ਥੋੜ੍ਹਾ ਬਹੁਤਾ। ਸਸਨੇ ਚਾਹੁੰਦੀ ਹਾਂ ਵੀ ਜੀ, ਬੱਚੇ ਪੜ੍ਹਦੇ ਆ, ਬੱਚੇ ਪੜ੍ਹਦੇ ਆ, ਮੈਨੂੰ ਇਨਸਾਫ਼ ਚਾਹੀਦਾ ਵੀ ਮੇਰੇ ਬੱਚੇ ਮਤਲਬ ਕਿ ਆਪਣੇ ਪੜ੍ਹਦੇ ਆ, ਖਰਚਾ ਕਰਦੇ ਆ, ਅਤੇ ਹੁਣ ਮੰਗ ਮੈਨੂੰ ਇਹ ਚਾਹੀਦੀ, ਮੈਨੂੰ ਇਨਸਾਫ਼ ਚਾਹੀਦਾ ਆ। ਵੇਖੋ ਜੀ, ਮੇਰੀ ਪੋਤੀ ਆਈ ਡਿਊਟੀ ਤੋਂ, ਵੱਡੇ ਮੁੰਡੇ ਦੀ ਕੁੜੀ, ਅੱਛਾ ਜੀ, ਉਹ ਆਈ ਆ, ਉਹਦੇ ਉਹਨੇ ਆਉਂਦਿਆਂ ਕਿਹਾ ਆਪਣੀ ਦਾਦੀ ਨੂੰ ਵੀ ਆਪਣੇ ਉਹ ਪੋਚਾ ਲਾ ਰਹੀ ਸੀ ਦਾਦੀ ਉਹਦੀ, ਉਹਨੇ ਕਿਹਾ ਵੀ ਦਾਦੀ ਨੂੰ ਅਜੇ ਨਾ ਪੋਚਾ ਲਾ, ਹੈ ਤਾਂ ਮੇਰੇ ਛੋਟੇ ਮੁੰਡੇ ਦਾ ਛੋਟਾ ਗਬਲਾ ਮੁੰਡਾ ਜਿਹੜਾ ਸੀ ਉਹ ਅੰਦਰੋਂ ਉਹਨੂੰ ਗਾਲਾ ਕੱਢਣ ਲੱਗ ਪਿਆ, ਠੀਕ ਹੈ, ਉਹ ਗਾਲਾ ਕੱਢਣ ਲੱਗ ਪਿਆ, ਪਤਾ ਨਹੀਂ ਹੱਥੀ ਪਿਆ ਕੀ ਆ, ਕੁੜੀ ਬਾਹਰ ਆਈ ਆ, ਮੈਨੂੰ ਆਖਿਆ ਦਾਦਾ ਜੀ ਮੈਨੂੰ ਇਹ ਗਾਲਾਂ ਕੱਢਦਾ, ਮੈਂ ਅੰਦਰ ਗਿਆ, ਅਜੇ ਅੰਦਰ ਜਾ ਕੇ ਮੈਂ ਗੱਲ ਹੀ ਕਰਨ ਡਿਆ, ਮਾਂ ਪੁੱਤ ਮੈਨੂੰ ਪੈ ਗਏ ਆ, ਮਾਂ ਪੁੱਤ ਮੈਨੂੰ ਪੈ ਗਏ ਆ, ਮੈਂ ਮੈਨੂੰ ਕਿਸੇ ਨੇ ਇੱਕ ਮੁੰਡਾ ਸੀ ਇੱਥੇ ਉਹਨੇ ਮੈਨੂੰ ਛੱਡਾਇਆ, ਮੈਂ ਇੱਥੇ ਆ ਗਿਆ, ਇੱਥੇ ਆ ਕੇ ਫਿਰ ਮੈਨੂੰ ਬੁਰੇ 'ਚ ਪਏ ਆ, ਇੱਥੋਂ ਧੱਕਾ ਮਾਰਿਆ ਇਹਨਾਂ ਨੇ, ਅਸੀਂ ਤਿੰਨੇ ਇੱਥੇ ਡਿੱਗ ਪਏ, ਬਸ ਆਹ ਗੱਲ ਹੋਈ।